ਐਨਐਨਆਰ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕੋਰੋਨਾ ਵਾਇਰਸ ਕਰਕੇ ਪੂਰਾ ਭਾਰਤ ਲੋਕਡਾਊਨ ਹੈ। ਹੁਣ ਤੱਕ ਪੰਜਾਬ 'ਚ ਤਕਰੀਬਨ 47 ਮਾਮਲੇ ਪੋਜ਼ਿਟਿਵ ਆ ਚੁੱਕੇ ਹਨ। ਇਸ ਟਾਈਮ 'ਚ ਹਾਲਾਤ ਬਣੇ ਹੋਏ ਹਨ। ਸਾਡੇ ਪੱਤਰਕਾਰ ਲਕਸ਼ਮਣ ਸਿੱਧੂ ਜ਼ਿਲ੍ਹਾ ਮਾਨਸਾ, ਕਨੇਡਾ ਅਤੇ ਸਰੂਲਗੜ੍ਹ ਤੋਂ ਦੇਖਦੇ ਹਾਂ ਆਓ ਇੱਕ ਖਾਸ ਰਿਪੋਰਟ। ਕੋਰੋਨਾ ਵਾਇਰਸ ਨੂੰ ਲੈ ਕੇ ਪੂਰੇ ਦੇਸ਼ ਵਿੱਚ ਤਾਲਾਬੰਦੀ ਕੀਤੀ ਹੋਈ ਹੈ। ਕਿਸੇ ਨੂੰ ਵੀ ਘਰੋਂ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਪ੍ਰਸ਼ਾਸਨ ਅਤੇ ਸਮਾਜ ਸੇਵੀਆਂ ਵੱਲੋਂ ਲੋਕਾਂ ਨੂੰ ਸਮੇਂ-ਸਮੇਂ ਸਿਰ ਜਾਗਰੂਕ ਕੀਤਾ ਜਾ ਰਿਹਾ ਹੈ। ਆਓ ਅਸੀਂ ਅੱਜ ਸਾਡੀ ਟੀਮ ਪਹੁੰਚੀ ਹੈ, ਸਮਾਜ ਸੇਵੀਆਂ ਨਾਲ ਗੱਲ ਕਰਦੇ ਹਾਂ, ਪ੍ਰਸ਼ਾਸਨ ਨਾਲ ਗੱਲ ਕਰਦੇ ਹਾਂ। ਵੈਸੇ ਜਾਗਰੂਕ ਹੋ ਗਏ, ਪਹਿਲਾਂ ਲੋਕਾਂ ਨੂੰ ਇਹ ਸੀ ਵੀ ਇਹ ਪਤਾ ਨਹੀਂ ਕੀ ਹੈ, ਮਖੌਲ ਹੀ ਬਣਾਇਆ ਸੀ ਲੋਕਾਂ ਨੇ, ਪਰ ਹੁਣ ਇਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਵਾਕਈ ਪ੍ਰਸ਼ਾਸਨ ਜੋ ਕਰ ਰਿਹਾ ਉਹ ਸਾਡੇ ਲਈ, ਸਾਡੇ ਭਲੇ ਲਈ ਕਰ ਰਿਹਾ। ਲੋਕ ਹੁਣ ਬਹੁਤ ਪੂਰਾ ਪ੍ਰਸ਼ਾਸਨ ਦਾ ਸਾਥ ਦੇ ਰਹੇ ਨੇ। ਅਸੀਂ ਜੋ ਸੈਨੇਟਾਈਜ਼ਰ ਦਾ ਕੰਮ ਚਲਾ ਰਹੇ ਹਾਂ ਇਹ ਅਸੀਂ ਕਿਤੇ ਪੰਚਾਇਤ ਨੂੰ ਬੁਲਾ ਕੇ ਉਹ ਪ੍ਰੋਵਾਈਡ ਕਰ ਰਹੇ ਹਾਂ ਤਾਂ ਕਿ ਇੱਥੇ ਜ਼ਿਆਦਾ ਰਸ਼ ਨਾ ਪਵੇ। ਅਤੇ ਇਸ ਲਈ ਸਰਕਾਰ ਵੱਲੋਂ ਅਤੇ ਸਾਰੇ ਵਿਭਾਗਾਂ ਵੱਲੋਂ, ਪ੍ਰਸ਼ਾਸਨ ਵੱਲੋਂ ਬਹੁਤ ਹੀ ਜ਼ਿਆਦਾ ਇਸ ਪ੍ਰਭਾਵ ਨੂੰ ਰੋਕਣ ਲਈ ਉਪਰਾਲੇ ਕੀਤੇ ਜਾ ਰਹੇ ਹਨ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜੋ ਕੋਰੋਨਾ ਦਾ ਵਾਇਰਸ ਦਾ ਇਤਨਾ ਜ਼ੋਰ ਫੜ ਚੁੱਕੀ ਹੈ ਬਿਮਾਰੀ, ਇਸ ਕਰਕੇ ਤੋਂ ਬਚਾਅ ਲਈ ਆਪਾਂ ਆਪਣੇ ਘਰਾਂ 'ਚ ਹੀ ਰਹਿ ਕੇ ਪ੍ਰਸ਼ਾਸਨ ਦਾ ਸਹਿਯੋਗ ਦੇਣਾ ਚਾਹੀਦਾ ਹੈ ਤਾਂ ਕਿ ਆਪਾਂ ਇਸ ਨਾਮਰਦ ਬਿਮਾਰੀ ਤੋਂ ਇਹਨਾਂ ਦਾ ਬਚ ਸਕੀਏ ਅਤੇ ਨਾਲੇ ਹੋਰਾਂ ਨੂੰ ਬਚਾ ਸਕੀਏ। ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ, ਲੋਕਾਂ ਨੂੰ ਬੇਨਤੀ ਹੈ ਕਿ ਉਹ ਘਰੇ ਰਹਿਣ। ਜੇ ਕੋਈ ਬਾਹਲਾ ਜ਼ਰੂਰੀ ਹੈ, ਜੇ ਕੋਈ ਬਿਮਾਰ ਹੈ ਜਾਂ ਕਿਸੇ ਨੇ ਦਵਾਈ ਲੈਣੀ ਹੈ ਫਿਰ ਉਹ ਬਾਹਰ ਨਿਕਲਣ, ਨਹੀਂ ਤਾਂ ਬਾਹਰ ਨਾ ਨਿਕਲਣ।